ਜੇ ਤੁਸੀਂ ਵੀ ਆਪਣੇ ਪਸ਼ੂਆਂ ਨੂੰ ਇਸ ਤਰੀਕੇ ਨਾਲ ਸਰੋਂ ਦਾ ਤੇਲ ਦੇ ਰਹੇ ਹੋ ਤਾਂ ਹੁਣੇ ਬੰਦ ਕਰ ਦਿਓ, ਕਿਉਂਕਿ ਇਹ ਪਸ਼ੂਆਂ ਲਈ ਲਾਭਦਾਇਕ ਘੱਟ ਨੁਕਸਾਨਦਾਇਕ ਜ਼ਿਆਦਾ ਹੁੰਦਾ ਹੈ, ਜਿਸ ਨਾਲ ਪਸ਼ੂਆਂ ਵਿੱਚ ਗਰਮੀ, ਭਾਰ ਕੱਢਣ ਜਾਂ ਪਿੱਛਾ ਵਿਖਾਉਣ ਵਰਗੀਆਂ ਸਮੱਸਿਆਵਾਂ ਹੋ ਸਕਦੀਆਂ ਹਨ। ਜੇ ਤੁਸੀਂ ਪਸ਼ੂਆਂ ਨੂੰ ਸਰੋਂ ਦਾ ਤੇਲ ਪਾਉਣ ਦਾ ਸਹੀ ਤਰੀਕਾ ਜਾਂ ਉਸ ਦੇ ਲਾਭ ਜਾਣਨਾ ਚਾਹੁੰਦੇ ਹੋ, ਮੈਂ ਤੁਹਾਡੇ ਲਈ ਇੱਕ ਲੌਂਗ ਵੀਡੀਓ ਇਸੇ ਚੈਨਲ ਤੇ ਪਾਈ ਹੋਈ ਹੈ, ਜਿਸ ਦਾ ਲਿੰਕ ਮੈਂ ਡਿਸਕ੍ਰਿਪਸ਼ਨ 'ਚ ਵੀ ਦਿੱਤਾ ਹੋਇਆ ਤੇ ਤੁਸੀਂ ਨੀਚੇ ਕਲਿੱਕ ਕਰਕੇ ਉਸ ਵੀਡੀਓ ਨੂੰ ਵੇਖ ਸਕਦੇ ਹੋ, ਜਿਸ ਵਿੱਚ ਪਸ਼ੂਆਂ ਨੂੰ ਸਰੋਂ ਦਾ ਤੇਲ ਪਾਉਣ ਦਾ ਸਹੀ ਤਰੀਕਾ ਤੇ ਲਾਭ ਬਹੁਤ ਹੀ ਵਧੀਆ ਤਰੀਕੇ ਨਾਲ ਸਮਝਾਇਆ ਗਿਆ। ਜੇ ਤੁਸੀਂ ਚੈਨਲ ਤੇ ਨਵੇਂ ਆ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰੋ। ਜੇ ਤੁਸੀਂ ਕਿਸੇ ਟੌਪਿਕ ਤੇ ਵੀਡੀਓ ਬਣਵਾਉਣਾ ਚਾਹੁੰਦੇ ਹੋ ਤਾਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸੋ, ਜੇ ਮੈਂ ਤੁਹਾਨੂੰ ਉਸੇ ਟੌਪਿਕ ਤੇ ਇੱਕ ਵੀਡੀਓ ਬਣਾ ਕੇ ਦੇ ਦੂੰਗਾ। ਤੇ ਇਸ ਵੀਡੀਓ ਨੂੰ ਆਪਣੇ ਦੋਸਤਾਂ ਨੂੰ ਵੀ ਸ਼ੇਅਰ ਕਰ ਦਿਓ ਤੇ ਜਾਓ ਵੇਖੋ ਸਰੋਂ ਦਾ ਤੇਲ ਪਾਉਣ ਦਾ ਪਸ਼ੂਆਂ ਨੂੰ ਸਹੀ ਤਰੀਕਾ ਤੇ ਲਾਭ। ਧੰਨਵਾਦ।